औज़ुबिल्लाहिमिनश्शैतानिर्रजीम बिस्मिल्लाहिर्रहमानिर्रहीम। प्रोग्राम शायद ही एक नई एपीसोड विच खुशामदीद ते मैं तुहाडा मेज़बान मुहम्मद शाहिद इकबाल ते मेरे नाल है खुरम कुरैशी। अज जिस जगह ते असीं मौजूद हाँ उत्थे ते कुछ अजीबो गरीब मामलात पेश आ रहे सी। दरअसल इस घर दे मालिक बैरूने मुल्क रहिंदे ने ते उन्होंने खुरम नाल ही राबता किया ते इन्हां नूं दस्सिया कि इस घर दे विच किहड़े मामलात पेश आ रहे ने ते हुण खुरम ही तुहानूं दस्सणगे कि किहड़ी वजह सी ते उन्होंने इन्हां नाल राबता किया। असल शायद ਜਦੋਂ ਉਹਨਾਂ ਨੇ ਘਰ ਬਣਾਇਆ ਤੇ ਘਰ ਬਣਾਉਣ ਤੋਂ ਬਾਅਦ ਉਹਨਾਂ ਨੇ ਇਹਨੂੰ ਵੇਚਣ ਦੀ ਕੋਸ਼ਿਸ਼ ਕੀਤੀ, ਲੇਕਿਨ ਇਹ ਘਰ ਵਿਕ ਨਹੀਂ ਰਿਹਾ ਸੀ। ਬਿਲਾਖਰ ਉਹ ਆਪ ਤੇ ਬਾਹਰ ਚਲੇ ਗਏ, ਲੇਕਿਨ ਬਾਹਰ ਜਾਣ ਤੋਂ ਬਾਅਦ ਉਹਨਾਂ ਨੇ ਡਿਸਾਈਡ ਕੀਤਾ ਕਿ ਘਰ ਕਾਫੀ ਸਾਲਾਂ ਤੋਂ ਜੇ ਨਹੀਂ ਵਿਕ ਰਿਹਾ ਤੇ ਇਸ ਘਰ ਨੂੰ ਕਿਰਾਏ 'ਤੇ ਚੜ੍ਹਾ ਦਿੰਦੇ ਹਾਂ। ਕਿਰਾਏ 'ਤੇ ਚੜ੍ਹ ਤੇ ਜਾਂਦਾ ਸੀ, ਲੇਕਿਨ ਹੁੰਦਾ ਐ ਸੀ ਕਿ 3 ਮਹੀਨੇ 4 ਮਹੀਨੇ ਤੋਂ ਬਾਅਦ ਕਿਰਾਏਦਾਰ ਆਪ ਨਹੀਂ ਟਿਕਦਾ ਸੀ, ਉਹ ਚਲੇ ਜਾਂਦੇ ਸੀ ਕਿਰਾਏਦਾਰ। ਉਹਨਾਂ ਨੇ ਇਹਨਾਂ ਦੀ ਕੋਈ ਵਜ੍ਹਾ ਨਹੀਂ ਦੱਸੀ ਕਿ ਕਿਉਂ ਨਹੀਂ ਸੀ ਟਿਕ ਰਿਹਾ ਕਿਰਾਏਦਾਰ? ਨਹੀਂ, ਕਿਰਾਏਦਾਰ ਜਿਹੜੇ ਵੀ ਛੱਡ ਕੇ ਜਾਂਦੇ ਰਹੇ ਨੇ ਉਹ ਕੋਈ ਖਾਸ ਵਜ੍ਹਾ ਨਹੀਂ ਦੱਸਦੇ ਸੀ। ਅਤੇ ਆਖਰ 'ਚ ਜਿਹੜੀ ਫੈਮਿਲੀ ਇੱਥੇ ਰਹਿ ਕੇ ਗਈ ਉਹਨਾਂ ਨਾਲ ਜਿਹੜਾ ਸੀਰੀਅਸ ਵਾਕਿਆ ਇੱਥੇ ਪੇਸ਼ ਆਇਆ ਉਹ ਉਹਨਾਂ ਨੇ ਦੱਸਿਆ ਕਿ ਜਨਾਬ ਇਸ ਵਜ੍ਹਾ ਤੋਂ ਅਸੀਂ ਛੱਡ ਕੇ ਜਾ ਰਹੇ ਹਾਂ, ਕਿਉਂਕਿ ਉਹਨਾਂ ਨੂੰ ਸ਼ੱਕ ਹੋ ਗਿਆ ਸੀ ਕਿ ਇਹ ਘਰ ਇਹ ਜਗ੍ਹਾ ਠੀਕ ਨਹੀਂ ਹੈ। ਕਿਉਂਕਿ ਉਹਨਾਂ ਦੀ ਕੁੜੀ ਸੀ, ਉਹ ਜਦੋਂ ਦੇ ਉਹਨਾਂ ਨੇ ਇਹ ਘਰ ਲਿੱਤਾ ਅਤੇ ਉਹਦੀ ਹਾਲਤ ਅਤੇ ਉਹਦੇ ਮਜ਼ਾਜ ਵਿੱਚ ਚਿੜਚਿੜਾਪਨ ਅਤੇ ਉਹਦੇ ਮਜ਼ਾਜ ਜਿਹੜਾ ਬਦਲਾਅ ਆਇਆ ਉਹ ਉਹਨਾਂ ਨੇ ਨੋਟ ਕਰਨਾ ਸ਼ੁਰੂ ਕੀਤਾ ਕਿ ਇਹ ਕੀ ਮਸਲਾ ਇਹਦੇ ਨਾਲ ਹੋ ਰਿਹਾ। ਅਤੇ ਉਹ ਇੰਨਾ ਵੱਧ ਗਿਆ ਸੀ ਕਿ ਉਸ ਕੁੜੀ ਨੇ ਖੁਦਕੁਸ਼ੀ ਕੀਤੀ, ਆਪ ਛੁਰੀ ਮਾਰ ਕੇ ਆਪਣੇ ਆਪ ਨੂੰ, ਅਤੇ ਉਸ ਤੋਂ ਬਾਅਦ ਇਹ ਛੱਡ ਕੇ ਚਲੀ ਗਈ। ਅਤੇ ਉਹ ਕੁੜੀ ਬਚ ਗਈ ਸੀ ਕਿ ਨਹੀਂ, ਉਹ ਕੁੜੀ ਨਹੀਂ ਬਚੀ, ਉਹਦੀ ਡੈਥ ਹੋ ਗਈ, ਕਿਉਂਕਿ ਉਹ ਛੁਰੀਆਂ ਉਹਨੇ ਆਪਣੇ ਆਪ ਨੂੰ ਬਕਾਇਦਾ ਕੱਟ ਕੀਤਾ। ਅਤੇ ਕੋਈ ਇਸ ਤਰ੍ਹਾਂ ਦਾ ਉਹਨਾਂ ਨੇ ਦੱਸਿਆ ਕਿ ਕੋਈ ਪਹਿਲੇ ਵੀ ਕੋਈ ਇਸ ਕਿਸਮ ਦਾ ਮਾਮਲਾ ਨਹੀਂ ਸੀ, ਕੋਈ ਫੈਮਿਲੀ ਦਾ ਕੋਈ ਮਸਲੇ ਹੁੰਦੇ ਨੇ ਜਿਸ ਤਰ੍ਹਾਂ ਘਰਾਂ 'ਚ, ਲੇਕਿਨ ਉਹਨਾਂ ਨੇ ਇਹੀ ਗੱਲ ਕੀਤੀ ਕਿ ਜਦੋਂ ਦੇ ਅਸੀਂ ਇਸ ਘਰ ਵਿੱਚ ਆਏ ਹਾਂ ਉਹ ਕੁੜੀ ਉੱਤੇ ਹੀ ਅਸਰਾਤ ਹੋ ਰਹੇ ਨੇ, ਉਹਦੇ ਮਜ਼ਾਜ 'ਚ ਤਬਦੀਲੀ ਰਹੀ ਹੈ, ਉਹਨੂੰ ਗੱਲ 'ਤੇ ਗੁੱਸਾ ਆਉਂਦਾ ਸੀ, ਉਹ ਆਪਣੇ ਛੋਟੇ ਭੈਣਾਂ ਭਰਾਵਾਂ ਨੂੰ ਕੁੱਟਦੀ ਸੀ, ਮਾਰਦੀ ਸੀ ਉਹਨਾਂ ਨੂੰ ਬਿਲਾ ਵਜ੍ਹਾ। ਠੀਕ। ਅਤੇ ਮਾਲਕ ਨੂੰ ਸ਼ੱਕ ਤਾਂ ਪਹਿਲੇ ਹੀ ਹੈਗਾ ਸੀ ਕਿ ਇਹ ਕੋਈ ਵਜ੍ਹਾ ਹੈ ਜਿਹੜਾ 3-4 ਮਹੀਨੇ ਮੇਰੇ ਕਿਰਾਏਦਾਰ ਇੱਥੇ ਰਹਿਣ ਤੋਂ ਬਾਅਦ ਚਲੇ ਜਾਂਦੇ ਨੇ। ਅਤੇ ਹੁਣ ਉਹਨਾਂ ਨੇ ਮੇਰੇ ਨਾਲ ਰਾਬਤਾ ਕੀਤਾ ਅਤੇ ਅਸੀਂ ਹੁਣ ਵੇਖ ਲੈਂਦੇ ਹਾਂ ਕਿ ਇਸ ਘਰ ਵਿੱਚ ਕੀ ਮਸਲੇ ਮਸਾਇਲ ਹੈਗੇ ਨੇ। ਇੱਕ ਅਸੀਂ ਆਪਣੇ ਵੀਵਰਾਂ ਨੂੰ ਪੈਗਾਮ ਦੇਣਾ ਚਾਹੁੰਦੇ ਹਾਂ ਕਿ ਸਾਡੇ ਵੀਵਰ ਅਕਸਰ ਸਾਨੂੰ ਕਹਿੰਦੇ ਨੇ ਕਿ ਸਾਡਾ ਨਾਮ ਲਵੋ। ਕਾਫੀ ਵੀਵਰ ਦਾ ਕਮੈਂਟ ਆਉਂਦਾ ਕਿ ਸਾਡਾ ਨਾਮ ਲਵੋ ਤੁਸੀਂ ਆਪਣੀ ਵੀਡੀਓ 'ਚ, ਅਤੇ ਅਸੀਂ ਉਹਨਾਂ ਨੂੰ ਰਿਕੁਐਸਟ ਕਰਨਾ ਚਾਹ ਰਹੇ ਹਾਂ ਕਿ ਬਾਜ਼ ਔਕਾਤ ਇੰਨੇ ਜ਼ਿਆਦਾ ਨਾਮ ਹੋ ਜਾਂਦੇ ਨੇ ਕਿ ਸਾਡੇ ਕੋਲ ਟਾਈਮ ਸ਼ੋਰਟ ਹੁੰਦਾ ਹੈ ਅਤੇ ਸਾਡੇ ਕੋਲ ਇੰਨੇ ਨਾਮ ਨਹੀਂ ਲਏ ਜਾਂਦੇ। ਅੱਜ ਦੀ ਐਪੀਸੋਡ ਸਾਡਾ ਵਟਸਐਪ ਨੰਬਰ ਥੱਲੇ ਚੱਲ ਰਿਹਾ, ਤੁਸੀਂ ਆਪਣਾ ਜਿਹੜਾ ਵੀ ਪੈਗਾਮ ਸਾਨੂੰ ਦੇਣਾ ਚਾਹੁੰਦੇ ਜੇ 10 ਸੈਕਿੰਡ ਦਾ ਰਿਕਾਰਡ ਕਰਕੇ ਸਾਨੂੰ ਇਹ ਵਟਸਐਪ ਨੰਬਰ 'ਤੇ ਸੈਂਡ ਕਰੋ ਅਤੇ ਅਸੀਂ ਉਸ ਤੁਹਾਡੇ ਪੈਗਾਮ ਨੂੰ ਆਪਣੇ ਸ਼ੋਅ ਦੇ ਅੰਦਰ ਆਪਣੇ ਐਪੀਸੋਡ ਦੇ ਅੰਦਰ ਚਲਾਵਾਂਗੇ। ਅੱਛਾ ਸ਼ਾਹਿਦ, ਮੈਂ ਇੱਕ ਗੱਲ ਦੱਸਣਾ ਚਾਹ ਰਿਹਾ ਕਿ ਅੱਜ ਦਾ ਜਿਹੜਾ ਫੋਰਮੈਟ ਅਸੀਂ ਚੇਂਜ ਕੀਤਾ, ਪੰਜਾਬੀ 'ਚ ਪ੍ਰੋਗਰਾਮ ਅਸੀਂ ਕਰ ਰਹੇ ਹਾਂ। ਸਾਡੇ ਕਾਫੀ ਵਿਊਵਰਸ ਹੈਗੇ ਸੀ ਜਿਹੜੇ ਬਜ਼ਿੱਦ ਹੈਗੇ ਸੀ ਕਿ ਤੁਸੀਂ ਪੰਜਾਬੀ ਜ਼ੁਬਾਨ ਵਿੱਚ ਪ੍ਰੋਗਰਾਮ ਕਰੋ, ਅਤੇ ਖ਼ਾਸ ਤੌਰ 'ਤੇ ਕੁਲਜੀਤ ਵਿਰਕ ਸਾਹਿਬ ਹੈਗੇ ਨੇ, ਉਹਨਾਂ ਨੇ ਬੜੀ ਰਿਕੁਐਸਟ ਕੀਤੀ ਕਿ ਤੁਸੀਂ ਇੱਕ ਪ੍ਰੋਗਰਾਮ ਸਾਡਾ ਪੰਜਾਬੀ ਵਿੱਚ ਕਰੋ। ਅਤੇ ਅੱਜ ਦਾ ਪ੍ਰੋਗਰਾਮ ਅਸੀਂ ਤੁਹਾਡੇ ਰਿਕੁਐਸਟ ਦੇ ਮੁਤਾਬਿਕ ਪੰਜਾਬੀ 'ਚ ਕਰ ਰਹੇ ਹਾਂ, ਅਤੇ ਤੁਸੀਂ ਸਾਨੂੰ ਅੱਜ ਕਮੈਂਟ ਕਰਕੇ ਦੱਸਣਾ ਕਿ ਅਸੀਂ ਅਗਲੇ ਜਿੰਨੇ ਵੀ ਪ੍ਰੋਗਰਾਮ ਨੇ ਉਹ ਪੰਜਾਬੀ 'ਚ ਕਰੀਏ ਜਾਂ ਉਰਦੂ ਵਿੱਚ ਕਰੀਏ। ਹੁਣ ਇਹ ਤੁਹਾਡੇ 'ਤੇ ਹੈ। ਦੂਜਾ, ਮੈਂ ਵੇਖ ਰਿਹਾ ਕਿ ਸਾਡੇ ਜਿਹੜੇ ਵਿਊਵਰਸ ਨੇ, ਸਾਡੇ ਵੀਡੀਓਜ਼ 'ਤੇ ਵਿਊਜ਼ ਤਾਂ ਬਹੁਤ ਜ਼ਿਆਦਾ ਆਉਂਦੇ ਨੇ, ਲੇਕਿਨ ਸਾਡੇ ਸਬਸਕ੍ਰਾਈਬਰ ਨਹੀਂ ਨੇ, ਅਤੇ ਤੁਸੀਂ ਕੰਜੂਸੀ ਕਰ ਰਹੇ ਹੋ, ਵੇਖ ਤਾਂ ਲੈਂਦੇ ਹੋ ਲੇਕਿਨ ਚੈਨਲ ਸਬਸਕ੍ਰਾਈਬ ਨਹੀਂ ਕਰਦੇ। ਅਤੇ ਹੁਣ ਤੁਸੀਂ ਚੈਨਲ ਸਬਸਕ੍ਰਾਈਬ ਕਰਨਾ ਤਾਂ ਕਿ ਸਾਨੂੰ ਵੀ ਐਪਰੀਸੀਏਸ਼ਨ ਮਿਲੇ ਅਤੇ ਅਸੀਂ ਇਸ ਤਰ੍ਹਾਂ ਦੇ ਜ਼ਿਆਦਾ ਤੋਂ ਜ਼ਿਆਦਾ ਚੰਗੇ ਐਪੀਸੋਡ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹੀਏ। ਅਤੇ ਯਾਰ ਹੁਣ ਮੇਰੇ ਖਿਆਲ ਪ੍ਰੋਗਰਾਮ ਸ਼ੁਰੂ ਕਰਨਾ। ਮੈਂ ਵੈਸੇ ਟਾਈਮ ਵੀ ਸਾਨੂੰ ਕਾਫੀ ਹੋ ਗਿਆ। ਹਾਂ, ਜਿਨ੍ਹਾਂ ਵਿਊਵਰਸ ਨੇ ਮੈਨੂੰ ਕਿਹਾ ਸੀ ਕਿ ਸਾਡੇ ਨਾਲ ਜ਼ਰੂਰ ਲੈਣਾ, ਉਹਨਾਂ ਦੇ ਨਾਂ ਹੈਗੇ ਨੇ ਦਲਵੀਰ ਜੰਮੂ ਕਸ਼ਮੀਰ ਤੋਂ, ਸਈਦੀਪ, ਆਸਿਫ ਮਲਿਕ, ਅਸ਼ਫਾਕ ਮੁਗਲ ਆਜ਼ਾਦ ਕਸ਼ਮੀਰ ਤੋਂ, ਮੀਆਂ ਇੰਜ਼ਮਾਨ, SP ਸਿੱਧੂ ਸਾਹਿਬ, ਮੁਹੰਮਦ ਬਿਲਾਲ, ਦਾਨਿਸ਼ ਅੰਸਾਰੀ, ਸੋਨੂ ਵਰਮਾ ਇੰਡੀਆ ਤੋਂ,
बपुन बरिक, सुनील चौहान, मुनीब अहमद, शाहिदा बानो, जैसप्रीत, गौतम पिहाल, हरदीप सिंह, सईदा गुजर, नकीब वीर, कुलजीत विरक। ਕਿਸੇ ਦਾ ਨਾਮ ਮੈਂ ਗਲਤ ਲੈ ਲਿਆ ਹੋਏ ਤਾਂ ਮਾਫੀ। ਬਹਰਲ ਇਹ ਵਿਊਅਰਸ ਹੈਗੇ ਸੀ ਜਿਨ੍ਹਾਂ ਨੇ ਕਿਹਾ ਸੀ ਕਿ ਸਾਡੇ ਨਾਂ ਜ਼ਰੂਰ ਲੈਣਾ। ਹੋਰ ਵੀ ਨਾਂ ਬਹੁਤ ਹੈਗੇ ਨੇ, ਲੇਕਿਨ ਅਸੀਂ ਹੁਣ ਤੁਹਾਨੂੰ WhatsApp ਨੰਬਰ ਦਾ ਕਹਿ ਤਾ, ਉਹਦੇ 'ਤੇ ਤੁਸੀਂ ਆਪਣੀ ਵੀਡੀਓ ਸੈਂਡ ਕਰੋ। बिस्मिल्लाहिर्रहमानिर्रहीम। ਯਾਰ ਖੁਰਮ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਉਹਨਾਂ ਦੀ। ਉਹਨਾਂ ਨੇ ਦੱਸਿਆ ਕਿ ਸਿਰਫ ਆਖਰੀ ਜਿਹੜੇ ਅਸੀਂ ਕਿਰਾਏਦਾਰ ਰੱਖਣੇ ਨਾ, ਉਹਨਾਂ ਨਾਲ ਵਾਕਿਆ ਪੇਸ਼ ਹੈ, ਅਤੇ ਉਹ ਵੀ ਉਹਨਾਂ ਦੀ ਇੱਕ ਕੁੜੀ ਦੇ ਨਾਲ। ਨਹੀਂ, ਬੇਸਿਕਲੀ ਉਹ ਇਹ ਦੱਸ ਰਹੇ ਸੀ ਕਿ ਕਿਰਾਏਦਾਰ ਸਾਰੇ ਉਹਨਾਂ ਦੇ ਛੱਡ ਕੇ ਜਾ ਰਹੇ ਸੀ, ਲੇਕਿਨ ਜਿਹੜਾ ਇੰਨਾ ਵੱਡਾ ਵਾਕਿਆ ਪੇਸ਼। ਮੈਂ ਤੁਹਾਡੀ ਗੱਲ ਸਮਝ ਗਿਆ, ਮੈਨੂੰ ਉਸ ਵਕਤ ਸਮਝ ਆ ਗਈ ਸੀ, ਲੇਕਿਨ ਛੱਡ ਕੇ ਤਾਂ ਸਾਰੇ ਜਾ ਰਹੇ ਸੀ, ਲੇਕਿਨ ਉਹਨਾਂ ਨਾਲ ਕੋਈ ਐਸਾ ਵੱਡਾ ਵਾਕਿਆ ਪੇਸ਼ ਨਹੀਂ ਹੋਇਆ। ਲੇਕਿਨ ਜਿੱਥੋਂ ਤੱਕ ਮੇਰਾ ਖਿਆਲ ਹੈ ਨਾ, ਉਹ ਜਿਹੜੀ ਕੁੜੀ ਦੇ ਨਾਲ ਵਾਕਿਆ ਪੇਸ਼ ਆਇਆ, ਬੇਸਿਕਲੀ ਉਹ ਉਹਦੇ ਨਾਲ ਪਹਿਲੇ ਤੋਂ ਹੀ ਸੀ। ਚੀਜ਼ਾਂ ਇਸ ਘਰ 'ਚ ਵੀ ਹੋਣਗੀਆਂ, ਲੇਕਿਨ ਉਹ ਜਿਹੜੇ ਦੱਸਿਆ ਗਿਆ ਕਿ ਮਖਸੂਸ ਕੁੜੀ ਦੇ ਨਾਲ ਘਰ ਦੀ ਪੂਰਾ ਘਰ ਦੇ ਉਹਨਾਂ ਦੇ ਅਫਰਾਦ ਸੀ, ਲੇਕਿਨ ਉਹ ਇੱਕ ਕੁੜੀ ਦੇ ਨਾਲ ਹੀ ਇਹ ਸਾਰਾ ਵਾਕਿਆ ਪੇਸ਼ ਹੈ। ਫਿਰ ਵੀ ਚਲੋ ਅਸੀਂ, ਕਿਉਂਕਿ ਮੈਨੂੰ ਇਹ ਲੱਗ ਰਿਹਾ, ਕਿਉਂਕਿ ਜਾਨੀ ਤੁਸੀਂ ਦੱਸਿਆ ਕਿ ਉਹਨਾਂ ਨੇ ਇਹ ਸਾਰਾ ਮੈਨੂੰ ਦੱਸਿਆ ਕਿ ਇੰਜ ਹੋਇਆ, ਲੇਕਿਨ ਮੇਰੀ ਜਿੱਥੇ ਤੱਕ ਮੇਰਾ ਖਿਆਲ ਹੈ ਕਿ ਇਹ ਵਾਕਿਆ ਕੁੜੀ ਦੇ ਨਾਲ ਹੀ ਸੀ। ਫਿਰ ਵੀ ਅਸੀਂ ਵੇਖ ਲੈਂਦੇ ਹਾਂ ਕਿ ਮਾਲਕ ਨੇ ਸੱਚ ਕਿਹਾ ਜਾਂ ਮੇਰਾ ਖਿਆਲ ਸਹੀ ਹੈ ਕਿ ਕੁੜੀ ਦੇ ਨਾਲ ਹੀ ਵਾਕਿਆ ਪੇਸ਼ ਸੀ। ਅੱਛਾ, ਘਰ ਇੰਨਾ ਵੱਡਾ ਨਹੀਂ ਹੈ। ਹਾਂਜੀ, ਛੋਟਾ ਜਿਹਾ ਘਰ ਹੈ। ਇਹ 3 ਕਮਰੇ ਹੈਗੇ ਨੇ ਟੋਟਲ। ਹਾਂਜੀ, ਠੀਕ ਹੈ। 2 ਇਹ ਨੇ ਅਤੇ ਇੱਕ ਇੱਧਰ ਵਾਲੇ ਪਾਸੇ। ਆਵਾਜ਼ ਇੱਕ ਆ ਰਹੀ ਹੈ ਜਿਸ ਤਰ੍ਹਾਂ ਸ਼ਾਵਰ ਚੱਲ ਰਿਹਾ ਹੁੰਦਾ ਨਾ, ਆ ਰਹੀ ਹੈ ਸ਼ਾਇਦ। ਸ਼ਾਵਰ ਚੱਲਣ ਦੀ ਆਵਾਜ਼ ਆ ਰਹੀ ਹਾਂ, ਜਿੰਜ ਕੋਈ ਪਾਣੀ ਦਾ ਨਲਕਾ ਚੱਲ ਰਿਹਾ। ਨਹੀਂ, ਪਾਣੀ ਦੀ ਆਵਾਜ਼ ਨਹੀਂ, ਸ਼ਾਵਰ ਦੀ ਆਵਾਜ਼। ਜਿਸ ਤਰ੍ਹਾਂ ਬਾਥਰੂਮ ਵਿੱਚ ਵੇਖੋ ਜ਼ਰਾ, ਉਸ ਸਾਹਮਣੇ ਵਾਸ਼ਰੂਮ। ਨਹੀਂ ਖੁਰਮ, ਮੈਂ ਤਾਂ ਬਿਲਕੁਲ ਬੰਦ ਹੈ। ਇਹ ਸੁਸਾਇਟੀ ਬੜੀ ਜ਼ਬਰਦਸਤ ਹੈਗੀ ਹੈ, ਬੜਾ ਜ਼ਬਰਦਸਤ ਘਰ ਬਣਿਆ ਹੈ, ਲੇਕਿਨ ਤੁਸੀਂ ਇਹ ਵੇਖੋ, ਇਹ ਜਿਹੜਾ ਬੂਹਾ ਹੈ ਬਾਹਰ ਦਾ ਹੈਗਾ, ਜਿੱਥੇ ਅਸੀਂ ਖਲੋਤੇ ਸੀ। ਖੁਰਮ, ਘਰ ਤੇ ਬਿਲਕੁਲ ਫਰਨਿਸ਼ ਹੈ ਤੇ ਕਮਾਲ ਦਾ ਬਣਿਆ ਹੋਇਆ। ਖੁਰਮ, ਇੱਕ ਸਾਡੇ ਐਪੀਸੋਡ ਵਿੱਚ ਮੈਨੂੰ ਯਾਦ ਆਇਆ ਕਿ ਸਾਡੇ ਵੀਵਰ ਨੇ ਸਾਨੂੰ ਦੱਸਿਆ ਸੀ ਲਾਈਟ ਨਾ, ਹਾਂ, ਲਾਈਟ ਉੱਥੇ ਰੱਖ ਕੇ ਗੱਲ ਕਰੋ, ਕਿਉਂਕਿ ਉਹ ਲਾਈਟ ਬਿਲਕੁਲ ਫਰੰਟ 'ਤੇ ਪੈਂਦੀ ਹੈ ਨਾ, ਅਤੇ ਚਿਹਰਾ ਨਜ਼ਰ ਨਹੀਂ ਆਉਂਦਾ। ਕੀ ਗੱਲ ਕਰ ਰਹੇ ਸੀ ਖੁਰਮ? ਮੈਨੂੰ ਇਹ ਸ਼ੀਸ਼ਾ ਵੇਖ ਕੇ ਨਾ ਇੱਕ ਆਪਣਾ ਪਿਛਲੇ ਐਪੀਸੋਡ ਯਾਦ ਆਇਆ ਕਿ ਸਾਡੇ ਵੀਵਰ ਨੇ ਸਾਨੂੰ ਦੱਸਿਆ ਕਿ ਫਲਾਂ ਟਾਈਮ ਕੋਡ 'ਤੇ ਜਾਓ, ਉੱਥੇ ਸ਼ਾਹਿਦ ਦਾ ਚਿਹਰਾ ਇੱਕ ਜਗ੍ਹਾ ਦੇ ਵਿੱਚ ਉਹ ਪੂਰਾ ਆਪਣਾ ਮੂਵ ਕਰ ਗਿਆ। ਸਾਨੂੰ ਬਿਲਕੁਲ ਹੀ ਪਤਾ ਨਹੀਂ ਸੀ ਚੱਲਿਆ
ਕਿ ਇਹ ਸਾਈਨ ਐਡਾ ਵੱਡਾ ਸਾਈਨ ਅਸੀਂ ਛੱਡ ਗਏ ਹਾਂ, ਸਾਨੂੰ ਐਡੀਟਿੰਗ ਦੇ ਵਿੱਚ ਨਹੀਂ ਪਤਾ ਚੱਲਿਆ, ਨਾ ਸਾਡੇ ਐਡੀਟਰ ਨੂੰ ਪਤਾ ਚੱਲਿਆ। ਅਸੀਂ ਜਦੋਂ ਸਾਡਾ ਐਪੀਸੋਡ ਅਪਲੋਡ ਹੋ ਗਿਆ, ਚੰਦ ਵੀਵਰਸ ਨੇ ਦੱਸਿਆ ਸਾਨੂੰ, ਅਸੀਂ ਜਦੋਂ ਬੈਕ ਜਾ ਕੇ ਵੇਖ, ਅੱਲਾਹੁ ਅਕਬਰ, ਸ਼ਾਇਦ ਕੋਈ ਲੰਘਿਆ ਯਾਰ, ਇੱਧਰੋਂ ਮੈਨੂੰ ਮਹਿਸੂਸ ਹੋਇਆ ਜਿਸ ਤਰ੍ਹਾਂ ਮੇਰੇ ਰੋਟੇ ਖੜੇ ਹੋ ਗਏ, ਯਕੀਨ ਮੰਨ। ਅਸੀਂ ਜਦੋਂ ਬੈਕ ਜਾ ਕੇ ਵੇਖ, ਅੱਲਾਹੁ ਅਕਬਰ, ਅਸੀਂ ਜਦੋਂ ਬੈਕ ਜਾ ਕੇ ਵੇਖ, ਅੱਲਾਹੁ ਅਕਬਰ, ਜੀ ਇਹ ਹੁਣੇ ਤੁਹਾਡਾ ਵੀ ਕੈਮਰਾ ਬੰਦ ਹੋਇਆ ਤੇ ਮੇਰਾ ਵੀ ਕੈਮਰਾ ਬੰਦ ਹੋਇਆ। ਹਾਂਜੀ, ਤੇ ਇਸ ਕਬੜ ਵਿੱਚੋਂ ਇੱਧਰ ਕੋਈ ਖੜਾਕ ਹੋਇਆ ਹੈ ਤੇ ਇਹ ਮੇਰੇ ਰੋਂਗਟੇ ਖਲੋਤੇ ਨੇ। ਬਿਲਕੁਲ ਸਾਡੇ ਕੰਨ ਦੇ ਥੱਲੇ। ਬਿਲਕੁਲ ਅੱਛਾ, ਆਵਾਜ਼ ਇਸ ਤਰ੍ਹਾਂ ਦੀ ਸੀ, ਖੁੱਲੀ ਨਹੀਂ ਸੀ ਲੇਕਿਨ ਆਵਾਜ਼ ਇਸ ਤਰ੍ਹਾਂ ਦੀ ਸੀ, ਇਸ ਤਰ੍ਹਾਂ ਦੀ, ਲੇਕਿਨ ਕੋਈ ਕਬੜ ਖੁੱਲੀ ਨਹੀਂ ਸੀ। ਇਹ ਦੂਜਾ ਸਾਈਨ ਹੈ ਸ਼ਾਹਦ। ਇੱਥੇ ਦਰਵਾਜ਼ਾ ਹਿਲਿਆ ਜੇ ਖੁੱਲ੍ਹਾ। ਬਿਲਕੁਲ ਇਸ ਜਗ੍ਹਾ 'ਤੇ ਆਵਾਜ਼ ਆਈ ਸੀ ਜਿਵੇਂ ਕੋਈ ਸ਼ੈ ਖੁੱਲੀ ਹੈ ਜਾਂ ਮੈਨੂੰ ਵੀ ਅੰਦਰ ਇੰਝ ਲੱਗਿਆ ਜਿਹਨੂੰ ਦਰਵਾਜ਼ਾ ਹਿਲਿਆ, ਖੁੱਲਿਆ ਦਰਵਾਜ਼ਾ ਹਲਕਾ ਜਿਹਾ ਵਾਸ਼ਰੂਮ ਦਾ। ਤੇ ਮੇਰਾ ਰਿਕਾਰਡਿੰਗ ਵੀ ਇੱਕਦਮ ਬੰਦ ਹੋਈ ਹੈ। ਮੇਰੀ ਵੀ ਇੱਕਦਮ ਹੀ ਬੰਦ ਹੋਈ ਰਿਕਾਰਡਿੰਗ। ਅੱਛਾ ਸ਼ਾਹਿਦ, ਹੈ ਵੇਖੋ ਖੁਰਮ ਇੱਧਰੋਂ ਦੀ ਫਿਰ ਕੋਈ ਐਂ ਚੱਲ ਕੇ ਗਿਆ ਇੱਕਦਮ। ਹੈ ਇੱਧਰੋਂ ਕੋਈ ਚੱਲ ਕੇ ਗਿਆ, ਅੱਲਾਹੁ ਅਕਬਰ। ਹੈ ਵੇਖੋ ਖੁਰਮ ਇੱਧਰੋਂ ਕੋਈ ਚੱਲ ਕੇ ਗਿਆ, ਇੰਜ ਵਾਸ਼ਰੂਮ ਵਾਲੀ ਸ਼ਹਿਰ ਸਾਈਡ ਨੂੰ ਕੋਈ ਚੱਲ ਕੇ ਗਿਆ। ਮੈਨੂੰ ਫਿਰ ਇੱਧਰੋਂ ਆਵਾਜ਼ ਆਈ। ਸ਼ਾਇਦ ਇੱਕ ਗੱਲ ਤੁਸੀਂ ਨੋਟ ਨਹੀਂ ਕੀਤੀ, ਇਸ ਕਮਰੇ 'ਚੋਂ ਤੁਹਾਨੂੰ ਸਮੈਲ ਆ ਰਹੀ ਹੈ। ਅਜੀਬ ਜੀ ਸਮੈਲ ਹੈ। ਸਮੈਲ ਇੱਧਰ ਆਓ। ਇਸ ਕਮਰੇ 'ਚੋਂ ਖੁਸ਼ਬੂ ਆ ਰਹੀ। ਹਾਂਜੀ ਖੁਰਮ ਜਿੰਜ ਇੱਕ ਦੁਲਹਨ ਦਾ ਕਮਰਾ ਤਿਆਰ ਹੋਇਆ ਹੁੰਦਾ ਹੈ, ਬਿਲਕੁਲ ਉਹਦੀ ਦੀ ਖੁਸ਼ਬੂ ਹੈ। ਇਹ ਵੀ ਇੱਕਦਮ ਹੀ ਆਉਣ ਲੱਗੀ ਜੀ। ਆਈ ਹੈ ਨਾ ਖੁਸ਼ਬੂ? ਹਾਂਜੀ ਉਸ ਕਮਰੇ 'ਚ ਸਮੈਲ ਹੈ, ਇਸ ਕਮਰੇ 'ਚ ਖੁਸ਼ਬੂ ਹੈ। ਖੁਸ਼ਬੂ ਹੈ। ਸ਼ਾਹਦ ਸ਼ਾਹਦ ਸ਼ਾਹਦ
ਸ਼ਾਇਦ ਕੁਛ ਹੈ। ਮੈਂ ਤੁਹਾਨੂੰ ਪਹਿਲੇ ਸ਼ਾਇਦ- ਵੀ ਕਿਹਾ ਕਿ ਸ਼ਾਇਦ ਕੁਛ ਜਦੋਂ ਹੈ। ਇਧਰੋਂ ਕੋਈ ਇੰਜ ਯਕਦਮ ਨਾ ਵਾਸ਼ਰੂਮ ਵੱਲ ਭੱਜਿਆ। ਸ਼ਾਇਦ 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 ਕੁਛ ਹੈ। ਸ਼ਾਇਦ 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 ਕੁਛ ਹੈ। ਮੈਂ ਤੁਹਾਨੂੰ ਸ਼ਾਇਦ- ਪਹਿਲੇ ਵੀ ਕਿਹਾ ਕਿ ਸ਼ਾਇਦ ਕੁਛ ਜਦੋਂ ਹੈ। ਇਧਰੋਂ ਕੋਈ ਇੰਜ ਯਕਦਮ ਨਾ ਵਾਸ਼ਰੂਮ ਵੱਲ ਭੱਜਿਆ। ਇਹ ਦੇਖੋ, ਇਹ ਬਿੱਲੀ ਦੇ ਪੈਰਾਂ ਦੇ ਨਿਸ਼ਾਨ। ਅੱਲਾਹ ਅਕਬਰ। ਹੋਰ ਮੈਂ ਤੁਹਾਨੂੰ ਪਹਿਲੇ ਵੀ ਕਿਹਾ ਹੈ ਕਿ ਇੱਥੋਂ ਕੋਈ ਲੰਘ ਕੇ ਭੱਜ ਕੇ ਇੱਥੋਂ ਦੀ ਵਾਸ਼ਰੂਮ ਵੱਲ ਗਿਆ। ਇਹ ਵੇਖੋ। ਅੱਲਾਹੁ ਅਕਬਰ। ਹੋਰ ਮੈਂ ਦਰਵਾਜ਼ਾ ਕਿੰਝ ਖੁੱਲ ਗਿਆ। ਹੈ ਇਹ ਮੈਂ ਬਕਾਇਦਾ ਬੂਹਾ ਬੰਦ ਕੀਤਾ ਹੈ। ਇਸ ਤਰ੍ਹਾਂ ਲੋਕ ਕਰਦੇ ਆ। ਲੋਕ ਕਰ ਦਿਓ। ਅੱਲਾਹੁ ਅਕਬਰ। ਅੱਲਾਹੁ ਅਕਬਰ। ਮੈਂ ਖੁਦ ਤੁਹਾਨੂੰ ਪਹਿਲੇ ਵੀ ਕਿਹਾ ਇਸ ਕਮਰੇ 'ਚ ਕੋਈ ਹੈ। ਸ਼ਾਇਦ ਰਿਕਾਰਡਿੰਗ ਦਾ ਬੰਦ ਹੋਣਾ ਸਾਡਾ ਇਹ ਫਸਟ ਟਾਈਮ ਹੋਇਆ ਹੈ। ਹਾਂਜੀ ਜਾਂ ਇੱਕਦਮ ਉਹ ਵੀ ਦੋਵੇਂ ਕੈਮਰੇ ਦੋਵੇਂ ਦੀ ਕੈਮਰਾ recording ਸੇਮ ਬੰਦ। ਟਾਈਮ ਤੇ ਰਿਕਾਰਡਿੰਗ ਬੰਦ ਹੋਈ, ਜਾਂ ਫਿਰ ਉਹ ਜਿਹੜੇ ਬਾਬਾ ਜੀ ਜਿੱਥੇ ਗਏ ਸੀ ਅਸੀਂ, ਮੈਂ ਤੇ ਮਿਆਦ, ਹਾਂਜੀ। ਉੱਥੇ ਵੀ ਸਾਡੀ ਰਿਕਾਰਡਿੰਗ ਬੰਦ ਹੋਈ ਹੈ। ਇਹ ਦੂਜਾ ਪ੍ਰੋਗਰਾਮ ਹੈ ਜਿਹਦੇ 'ਚ ਸਾਡੀ ਰਿਕਾਰਡਿੰਗ ਬੰਦ ਹੋਈ ਹੈ ਤੇ ਦੋਨੇ ਕੈਮਰੇ ਦੀ ਸੇਮ ਟਾਈਮ ਹੋਈ। ਤੁਹਾਨੂੰ ਮਹਿਸੂਸ ਹੋ ਰਿਹਾ ਜਾਨੀ ਕਿ ਯੈਸ, ਚੱਲਣ ਦੀ ਆਵਾਜ਼ ਜੀ ਆ ਜੀ ਰਹੀ। ਜੀ ਜੀ, ਮੈਂ ਇਹੀ ਗੱਲ ਤੁਹਾਡੇ ਨਾਲ ਕਰਨ ਲੱਗਾ ਸੀ ਹੁਣ। ਹੈ ਵੇਖੋ ਬਿਲਕੁਲ ਇਸ ਜਗ੍ਹਾ ਤੋਂ ਕਿਸੇ ਚੀਜ਼ ਦੇ ਖੁਰੇਦੇ ਜੰਜ ਨਹੀਂ ਕੋਈ ਚੀਜ਼ ਨਾਖੂਨ ਮਾਰਦੀ ਹੈ। ਮੈਨੂੰ ਇੱਥੋਂ ਦੀ ਆਵਾਜ਼ ਆਈ ਹੈ। ਇੱਕਦਮ ਰਿਕਾਰਡਿੰਗ ਬੰਦ ਹੋਣਾ ਤੇ ਨਿੱਕਾ ਜਿਹਾ ਘਰ ਹੈ। ਇਹ 2-3 ਵਾਰੀ ਐਕਟੀਵਿਟੀ ਸਾਡੇ ਨਾਲ ਹੋ ਚੁੱਕੀ ਹੈ। ਬੂਆ ਖੁਰਚਣ ਦੀ ਜਿਹੜੀ ਹੈ ਨਾ ਹਾਂਜੀ। ਉਹ ਵੀ ਆਈ ਹੈ। ਜਦੋਂ ਤੁਸੀਂ ਗੱਲ ਕਰ ਰਹੇ ਸੀ ਉਸੇ ਦੌਰਾਨ ਬੂਆ ਖੁਰਚਣ ਦੀ ਸਾਊਂਡ। ਜੈਨ ਬਕਾਇਦਾ ਨੇ ਜੈਨ ਕੋਈ ਗੁੱਸੇ ਦੇ ਵਿੱਚ ਲੇਕਿਨ ਆਪਣੇ ਮੈਂ ਤੁਹਾਨੂੰ- ਨਾਖੂਨ ਦੀਵਾਰ ਨਾਲ ਜਾਂ ਕਿਸੇ ਚੀਜ਼ ਨਾਲ ਰਗੜਦਾ ਹੈ। ਸੇਮ ਉਹ ਆਵਾਜ਼ ਹੈ। पुरम है
ਯਾਰ ਤਾਂ ਸਾਰੀ ਖਿੜਕੀਆਂ ਬੰਦ ਸੀ। ਸ਼ਾਇਦ ਇਹ ਜਿਹੜਾ ਬੂਹਾ ਹੈ ਤੁਸੀਂ ਖੋਲ ਕੇ ਗਏ ਹੋ ਜਾਂ ਯਾਰ ਮੈਂ ਖੋਲ੍ਹਿਆ ਸੀ, ਲੇਕਿਨ ਸ਼ਾਇਦ ਮੈਂ ਹੀ, ਜਦੋਂ ਮੈਨੂੰ ਇੰਝ ਲੱਗਿਆ ਦਰਵਾਜ਼ਾ ਕਿਸੇ ਨੇ ਹਿਲਾਇਆ ਤੇ ਮੈਂ ਇੱਧਰ ਗਿਆ ਸੀ, ਸ਼ਾਇਦ ਉਦੋਂ ਦਾ ਹੀ ਦਰਵਾਜ਼ਾ ਖੁੱਲ੍ਹਿਆ, ਲੇਕਿਨ ਇਹ ਖਿੜਕੀਆਂ ਦੀ ਸਮਝ ਨਹੀਂ ਆਈ। ਕਿਉਂਕਿ ਅਸੀਂ ਉਹ ਅੰਦਰ ਕਾਫੀ ਦੇਰ ਕਹਿੰਦੇ ਨੇ ਕਿ ਜੰਜ ਕੋਈ ਆਪਣੇ ਨਾਖੂਨ ਰਗੜਦਾ ਪਿਆ ਕਿਸੇ ਚੀਜ਼ ਦੇ ਨਾਲ। अल्लाहु अकबर यार, अल्लाहु अकबर। अल्लाहु अकबर। खुरम अल्लाहु अकबर यार, अल्लाहु अकबर। अल्लाहु अकबर। खुरम ਸ਼ਾਹਿਦ ਮੈਂ ਤੁਹਾਨੂੰ ਕੀ ਵਿਖਾਉਣ ਲੱਗਾ ਸੀ ਯਾਰ। खुरम मेरे ख्याल ਨਾਲ ਸਾਨੂੰ ਇੱਥੇ ਥੋੜਾ ਜਿਹਾ ਟਾਈਮ ਸਪੈਂਡ ਕਰਨਾ ਚਾਹੀਦਾ ਹੈ। ਐਕਟੀਵਿਟੀ ਜ਼ਿਆਦਾ ਇਸ ਕਮਰੇ 'ਚ ਨਹੀਂ ਹੋ ਰਹੀ। ਹਾਂਜੀ, ਹੋ ਸਾਰਿਆਂ 'ਚ ਰਹੀ ਹੈ, ਲੇਕਿਨ ਉਹਨਾਂ ਦੀ ਨਿਸਬਤ ਇੱਥੇ ਜ਼ਿਆਦਾ ਹੈ। ਹੈ ਵੇਖੋ, ਬਾਹਰੋਂ ਮੁਸਲਸਲ ਆਵਾਜ਼ਾਂ ਆ ਰਹੀਆਂ। ਸ਼ਾਹਿਦ अल्लाहु अकबर। यार ਸ਼ਾਹਿਦ अल्लाहु अकबर। ਇਹਨਾਂ ਨੇ ਆਪਣੇ ਆਪ ਨੂੰ ਜ਼ਾਹਿਰ ਕਰਾਤਾ। ਹਾਂਜੀ, ਮੈਂ ਤੁਹਾਨੂੰ ਇਹ ਚੀਜ਼ ਦੱਸ ਰਿਹਾ ਸੀ ਕਿ ਇਹ ਵੇਖੋ ਇੱਥੇ ਵੀ ਬਿੱਲੀ ਦੇ ਪੈਰਾਂ ਦੇ ਨਿਸ਼ਾਨ ਹੈਗੇ ਨੇ। ਯਾਰ ਖੁਰਮ, ਵੈਸੇ ਤੁਸੀਂ ਕਹਿ ਤੇ ਰਹਿ ਜੇ ਬਿੱਲੀ ਦੇ ਪੈਰਾਂ ਦੇ ਨਿਸ਼ਾਨ ਹੈ, ਲੇਕਿਨ ਮੰਨਣ ਵਿੱਚ ਨਹੀਂ ਆਉਂਦੀ ਇੱਥੇ ਸ਼ਾਇਦ ਇੱਕ ਚੀਜ਼ ਵੇਖੋ ਕਿ ਠੀਕ ਹੈ ਬਿੱਲੀ ਦੇ ਪੈਰਾਂ ਦੇ ਨਿਸ਼ਾਨ ਹੋ ਸਕਦੇ ਨੇ, ਲੇਕਿਨ ਇਹ ਵੇਖੋ। ਹਾਂਜੀ, ਉਹੀ ਮੈਂ ਤੁਹਾਨੂੰ ਕਹਿ ਰਿਹਾ ਯਾਰ, ਬਿੱਲੀ ਦੇ ਇੱਥੇ ਪੈਰ, ਬਿੱਲੀ ਕਿੱਥੇ ਜਾ ਸਕਦੀ ਹੈ? ਸ਼ਾਹਿਦ ਕੈਮਰਾ ਲਾਈ ਹੈ ਇੱਥੇ। ਹਾਂ ਖੁਰਮ, ਮੇਰੇ ਖਿਆਲ ਨਾਲ ਕਿਉਂਕਿ ਜਿੰਨੀਆਂ ਵੀ ਐਕਟੀਵਿਟੀਆਂ ਹੋ ਰਹੀਆਂ ਨੇ ਨਾ, ਇਸ ਏਰੀਆ ਦੇ ਵਿੱਚ ਹੀ ਹੋ ਰਹੀਆਂ ਨੇ, ਤੇ ਸਾਨੂੰ ਇੱਥੇ ਇੱਕ ਮਾਸਟਰ ਕੈਮਰਾ ਫਿਕਸ ਕਰ ਦਈਏ ਤੇ ਅਸੀਂ ਕਮਰੇ 'ਚ ਜਾਂਦੇ ਹਾਂ ਤਾਂ ਕਿ ਬਾਹਰ ਜਿਹੜੀ ਵੀ ਐਕਟੀਵਿਟੀ ਹੋਏਗੀ ਉਹ ਰਿਕਾਰਡ ਹੋਏ। ਮੇਰੇ ਖਿਆਲ
ਅਚਾਨਕ ਸੇ ਕੈਮਰਾ ਲਾਇਆ ਕਿਸੇ ਉੱਚੀ ਜਗ੍ਹਾ ਤੇ ਜਿਨ ਜੋ ਸ਼ੈਲਫ ਬਣੀ ਹੋਈ ਹੈ ਨਾ ਉੱਚੀ ਅਲਮਾਰੀ ਤਾਂ ਕਿ ਉੱਥੋਂ ਦੀ ਸਾਰਾ ਵਿਊ ਕਵਰ ਹੋ ਜਾਵੇ ਕਿ ਜਿਹੜੀ ਵੀ ਐਕਟੀਵਿਟੀ ਹੋਏਗੀ ਉੱਥੋਂ ਕਵਰ ਹੋ ਜਾਏਗੀ, ਵਿੱਚ ਆ ਜਾਏਗੀ। ਯਾਰ ਤੇ ਇਹ ਵੀ ਠੀਕ ਹੈ ਨਾ, ਇੱਧਰੋਂ ਸਾਰਾ ਕਵਰ ਹੋ ਰਿਹਾ, ਜਿਸ ਤਰ੍ਹਾਂ ਬੇਸਨ ਖੁੱਲਿਆ ਸੀ। ਹਾਂਜੀ ਜੇ ਦੁਬਾਰਾ ਨਲਕੇ ਨੂੰ ਕੁਝ ਹੁੰਦਾ ਹੈ, ਜਿੰਨੀ ਵੀ ਐਕਟੀਵਿਟੀ ਹੈ ਉਹ ਮੇਰੇ ਹਿਸਾਬ ਨਾਲ ਤੇ ਇੱਥੋਂ ਕਵਰ ਹੋ ਜਾਏਗੀ। ਚਲੋ ਇਹ ਇੱਥੋਂ ਸਹੀ ਫਰੇਮ ਬਣ ਰਿਹਾ ਮੇਰੇ ਹਿਸਾਬ ਨਾਲ ਤੇ। ਇਹ ਵੇਖੋ ਨਾ, ਆਵਾਜ਼ਾਂ ਆ ਰਹੀਆਂ ਨੇ ਨਾਲ ਨਾਲ ਨਾ, ਤੁਸੀਂ ਜ਼ਰਾ ਗੌਰ ਕਰੋ, ਆਵਾਜ਼ਾਂ ਆ ਰਹੀਆਂ ਨੇ। ਯਾਰ ਖੁਰਮ ਤੁਸੀਂ ਜੰਜੀ ਗੱਲ ਕੀਤੀ ਹੈ ਕਿ ਇੱਥੋਂ ਦੁਬਾਰਾ ਬੂਹੇ ਬੰਦ ਹੋਏ ਨੇ, ਦਰਵਾਜ਼ੇ ਵੀ ਬੰਦ ਹੋ ਗਏ ਨੇ, ਤਿੰਨੋਂ ਹੀ ਇੱਕਦਮ ਦਰਵਾਜ਼ੇ ਬੰਦ ਹੋਏ ਨੇ। ਤੁਸੀਂ ਜ਼ਰਾ ਗੌਰ ਕਰੋ, ਆਵਾਜ਼ਾਂ ਆ ਰਹੀਆਂ ਨੇ। ਯਾਰ ਖੁਰਮ ਤੁਸੀਂ ਜੰਜੀ ਗੱਲ ਕੀਤੀ ਹੈ ਕਿ ਇੱਥੋਂ ਦੁਬਾਰਾ ਬੂਹੇ ਬੰਦ ਹੋਏ ਨੇ, ਦਰਵਾਜ਼ੇ ਵੀ ਬੰਦ ਹੋ ਗਏ ਨੇ, ਤਿੰਨੋਂ ਹੀ ਇੱਕਦਮ ਦਰਵਾਜ਼ੇ ਬੰਦ ਹੋਏ ਨੇ। ਮੇਰੇ ਖਿਆਲ ਨਾਲ ਤੁਸੀਂ ਜਦੋਂ ਗੱਲ ਕੀਤੀ ਹੈ ਨਾ ਕਿ ਅੱਗੇ ਕੋਈ ਇੱਥੇ ਐਕਟੀਵਿਟੀ ਹੁੰਦੀ ਹੈ ਤਾਂ ਕੁਰਸੀ ਉੱਡ ਕੇ ਤੁਹਾਡੇ ਵੱਲ ਆਈ ਹੈ ਉਸੇ ਟਾਈਮ ਆਈ। ਹਾਂਜੀ, ਕਿਉਂਕਿ ਮੈਂ ਵੀ ਬਿਲਕੁਲ ਉੱਥੇ ਖੜਾ ਹਾਂ, ਲੇਕਿਨ ਕੁਰਸੀ ਦੀ ਡਾਇਰੈਕਸ਼ਨ ਬਿਲਕੁਲ ਤੁਹਾਡੇ ਵੱਲ ਆਈ ਹੈ। ਇੱਧਰ ਪਈ ਸੀ। ਹਾਂ, ਇੱਥੇ ਪਈ ਹੋਈ ਸੀ ਕੁਰਸੀ। ਹੁਣ ਤਾਂ ਮੈਂ ਸੈਟਿੰਗ ਕਰ ਰਿਹਾ। ਹਾਂਜੀ, ਆ ਕੇ ਵੱਜੀ ਸੀ। ਲਾਈਏ, ਚਲੋ ਤੁਸੀਂ ਕੈਮਰਾ ਲਾਓ ਕਿਉਂਕਿ ਹੁਣ ਤੱਕ ਤੁਸੀਂ ਇਹ ਵੇਖੋ ਬੂਹੇ ਬੰਦ। ਹਾਂਜੀ, ਇਹ ਦਰਵਾਜ਼ੇ ਬੰਦ ਹੋਏ ਨੇ। ਮੇਰੇ ਨਾਲ ਕੈਮਰਾ ਲਾਇਆ। ਅੱਛਾ ਜੀ, ਇਹ ਮਾਸਟਰ ਅਸੀਂ ਕੈਮਰਾ ਲਾਤਾ ਤੇ ਅਸੀਂ ਹੁਣੇ ਸੈਟਿੰਗ ਹੀ ਕਰ ਰਹੇ ਸੀ ਤੇ ਉਸੇ ਦੌਰਾਨ ਕੁਰਸੀ ਇੱਥੋਂ ਉੱਡ ਕੇ ਸਾਨੂੰ ਵੱਜੀ ਹੈ, ਲੇਕਿਨ ਕੁਰਸੀ ਵੱਜਣ ਤੋਂ ਪਹਿਲੇ ਇਹ ਦੋ ਬੂਹੇ ਵੱਜੇ ਨੇ। ਅਸੀਂ ਇੱਧਰ ਵੇਖਿਆ, ਹਾਂਜੀ, ਉਸੇ ਟਾਈਮ ਕੁਰਸੀ ਆ ਕੇ ਵੱਜੀ ਸਾਨੂੰ। ਇੱਥੇ ਪਈ ਰਹਿੰਦੀ ਜਾਂ ਚੁੱਕਦੀ ਹੈ? ਨਹੀਂ ਮੈਂ ਕਹਿੰਦਾ ਕਿ ਚੁੱਕ ਕੇ ਸਾਈਡ ਤੇ ਕਰ ਦਈਏ। ਇਹ ਜੋ ਕੁਝ ਇੱਥੇ ਹੋ ਰਿਹਾ ਹੈ, ਹਾਂਜੀ, ਉਹ ਕਿਹੜੀ ਐਪੀਸੋਡ ਸੀ ਜਿਹਦੇ ਉਹ ਸਾਡੀ ਸ਼ੁਰੂ ਤੋਂ ਦੂਸਰੀ ਜਾਂ ਤੀਸਰੀ ਸਾਡੀ ਐਪੀਸੋਡ ਸੀ, ਜਿਹੜੀ ਸੀ ਇੱਕ ਸਕੂਲ ਦੇ ਵਿੱਚ ਜਿੱਥੇ ਇੱਕ ਬੱਚੇ ਦਾ ਕਤਲ ਹੋਇਆ ਸੀ। ਸੇਮ ਸਾਡੇ ਨਾਲ ਇਹ ਹੀ ਵਾਕਿਆ ਉਦੋਂ ਵੀ ਪੇਸ਼ ਆਇਆ ਸੀ। ਖੁਰਮ ਸ਼ੋਰ ਆਇਆ ਸੀ। ਹਾਂਜੀ, ਇਧਰੋਂ ਦੀ ਇੰਝ ਲੱਗਿਆ ਕਿਸੇ ਨੇ ਦਰਵਾਜ਼ਾ ਖੋਲ੍ਹਿਆ। ਦਰਵਾਜ਼ਾ ਖੁੱਲ੍ਹਣ ਦੀ? ਹਾਂਜੀ, ਤੇ ਮੈਨੂੰ ਇਸ ਤਰ੍ਹਾਂ ਸ਼ੋਰ ਆਇਆ ਜਿਵੇਂ ਕੋਈ ਡਰੋ ਖੁੱਲੀ। ਮੈਨੂੰ ਦੂਜੀ ਵਾਰੀ ਹੋਇਆ, ਇਸ ਤਰ੍ਹਾਂ ਲੱਗ ਰਿਹਾ ਜਿਸ ਤਰ੍ਹਾਂ ਸ਼ਾਵਰ ਖੁੱਲਿਆ ਪਾਣੀ ਦਾ। ਉਹ ਤੁਹਾਡੇ ਬਿਲਕੁਲ ਪਿੱਛੇ ਹੈ। ਮੈਂ ਜਦੋਂ ਵੀ ਇਸ ਕਮਰੇ 'ਚ ਵੜ ਰਿਹਾ ਨਾ, ਹਾਂਜੀ, ਸ਼ਦੀਦ ਖੁਸ਼ਬੂ ਮੈਨੂੰ ਨਾ ਪਰੇਸ਼ਾਨ ਕਰ ਦਿੰਦੀ ਹੈ ਕਿ ਯਾਰ ਇਸ ਰੂਮ ਵਿੱਚ ਜਿਹੜੀ ਖੁਸ਼ਬੂ ਆ ਰਹੀ ਹੈ ਨਾ, ਉਹ ਬਾਹਰ ਨਹੀਂ ਹੈ। ਹਾਂਜੀ, ਬਿਲਕੁਲ।
ਕੀ ਤੁਸੀਂ ਆਪਣੇ ਆਪ ਨੂੰ ਕੈਮਰੇ ਦੇ ਅੱਗੇ ਜ਼ਾਹਿਰ ਕਰਾ ਸਕਦੇ ਹੋ? ਸਾਡਾ ਮਕਸਦ ਤੁਹਾਨੂੰ ਤੰਗ ਕਰਨਾ ਨਹੀਂ ਹੈ। ਯਾਰ ਸ਼ਾਹਦ, ਇਹ ਕੀ? ਇਹ ਵੇਖੋ, ਫਿਰ ਕੋਈ ਮੈਂ ਜੋ ਹੈ ਮਹਿਸੂਸ ਹਾਂਜੀ। ਹੋਇਆ ਇਹਦੇ ਕਮਰੇ 'ਚ ਕੋਈ ਚੱਲ ਰਿਹਾ। ਹਾਂਜੀ ਹਾਂਜੀ, ਇਧਰੋਂ ਸਾਈਡ ਤੇ ਵੀ ਕਰੋ, ਕਿਉਂਕਿ ਪੈਰਾਂ ਦੇ ਨਿਸ਼ਾਨ ਹੋ ਸਕਦਾ ਸਾਨੂੰ ਉੱਥੇ ਵੀ ਮਿਲ ਜਾਣ।